ਇਦਾਂ ਬੜੀ ਵਾਰ ਭੁਲੇਖਾ ਲੱਗਦਾ ਨਾ ਵੀ ਬੰਦੇ ਨੇ ਜਾਣਾ ਕਿਤੇ ਹੋਰ ਸੀਗਾ ਪਰ ਕਿਸੇ ਨੇ ਗਲਤ ਰਸਤਾ ਦੱਸ ਦਿੱਤਾ ਤੇ ਬੰਦਾ ਕਿਸੇ ਹੋਰ ਪਾਸੇ ਤੁਰ ਜਾਂਦਾ। ਹੁਣ ਧਰਮ ਦੀ ਦੁਨੀਆਂ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋ ਰਿਹਾ। ਬੰਦੇ ਨੂੰ ਆਪ ਨੂੰ ਰਸਤਾ ਨਹੀਂ ਪਤਾ, ਆਪ ਨੂੰ ਰਸਤਾ ਪਤਾ ਕਿਵੇਂ ਪਤਾ ਲੱਗਣਾ ਸੀ? ਰੱਬ ਦੇ ਘਰ ਦੇ ਵਿੱਚ ਮਨੁੱਖ ਨੇ ਪਹੁੰਚਣਾ ਹੈ, ਰੱਬ ਦੇ ਦਰ ਤੇ ਪਹੁੰਚਣਾ ਹੈ, ਰਸਤਾ ਦੱਸਣਾ ਸੀ ਗੁਰੂ ਗ੍ਰੰਥ ਸਾਹਿਬ ਨੇ। ਪਰ ਗੁਰੂ ਜੀ ਨੂੰ ਪੁੱਛਿਆ ਨਹੀਂ, ਰਸਤਾ ਕਿਹਨੂੰ ਪੁੱਛਿਆ? ਬੰਦਿਆਂ ਨੂੰ ਰਸਤਾ ਪੁੱਛ ਲਿਆ, ਬੰਦਿਆਂ ਨੂੰ ਜਿਹੜੇ ਇੱਥੇ ਸਾਧ ਬਾਬੇ ਬਣੇ ਬੈਠੇ ਦੁਨੀਆਂ ਦੇ ਲੋਕਾਂ ਨੇ ਉਹਨਾਂ ਨੂੰ ਰਸਤਾ ਪੁੱਛਿਆ। ਜਦੋਂ ਉਹਨਾਂ ਨੂੰ ਰਸਤਾ ਪੁੱਛਿਆ ਨਾ, ਉਹਨਾਂ ਨੇ ਕੁੱਲ ਮਨੁੱਖਤਾ ਨੂੰ ਗੁੰਮਰਾਹ ਕਰਕੇ ਰੱਖ ਦਿੱਤਾ। ਬਾਬਾ ਕਬੀਰ ਜੀ ਨੇ ਬਾਣੀ ਅੰਦਰ ਆਖਿਆ, ਕਹਿੰਦੇ ਵੇਖੋ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਕਦੀ ਕੋਈ ਸਮਾਂ ਸੀਗਾ ਜਦੋਂ ਬ੍ਰਾਹਮਣ ਜਿਹੜਾ ਸੀ ਨਾ ਆਗੂ ਮੰਨਿਆ ਜਾਂਦਾ ਸੀ, ਅੱਜ ਵੀ ਮੰਨਿਆ ਜਾਂਦਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਤਾਂ ਹੀ ਉਹ ਬਾਬਾ ਕਬੀਰ ਜੀ ਨੇ ਬਾਣੀ ਅੰਦਰ ਇਹ ਬਚਨ ਕਹਿ ਦਿੱਤੇ, ਕਬੀਰ ਬਾਹਮਣ ਗੁਰੂ ਹੈ ਜਗਤ ਕਾ। ਬਾਬਾ ਕਬੀਰ ਜੀ ਆਖਦੇ ਕਹਿੰਦੇ ਜਗਤ ਦਾ ਗੁਰੂ ਨਾ ਬ੍ਰਾਹਮਣ ਬਣਿਆ ਹੋਇਆ ਹੈ ਸਾਰੇ ਜਗਤ ਦਾ, ਪਰ ਨਾਲ ਇੱਕ ਗੱਲ ਕਰ ਦਿੱਤੀ, ਹਦਾਇਤ ਕਰ ਦਿੱਤੀ ਹੈ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੇ। ਜਗਤ ਦਾ ਗੁਰੂ ਹੋ ਸਕਦਾ ਹੈ ਪਰ ਭਗਤਾਂ ਦਾ ਗੁਰੂ ਨਹੀਂ ਹੈ। ਭਗਤ ਕੌਣ ਹੁੰਦੇ ਨੇ? ਜਿਨ੍ਹਾਂ ਨੇ ਰੱਬ ਦੀ ਵਿਚਾਰ ਨੂੰ ਸਮਝ ਕੇ ਆਪਣੇ ਜੀਵਨ ਦੇ ਅੰਦਰ ਵਸਾ ਲਿਆ, ਕਹਿੰਦੇ ਉਹਨਾਂ ਦਾ ਗੁਰੂ ਬ੍ਰਾਹਮਣ ਨਹੀਂ ਹੈ। ਪਰ ਜਿਨ੍ਹਾਂ ਨੇ ਗੁਰੂ ਦੀ ਵਿਚਾਰ ਨੂੰ ਆਪਣੇ ਜੀਵਨ ਦੇ ਅੰਦਰ ਨਹੀਂ ਨਾ ਵਸਾਇਆ, ਉਹ ਅੱਜ ਵੀ ਬ੍ਰਾਹਮਣ ਨੂੰ ਹੀ ਸਭ ਕੁਝ ਮੰਨ ਕੇ ਬੈਠੇ ਹੋਏ ਨੇ। ਉਹ ਜਦੋਂ ਵੀ ਕੋਈ ਕੰਮ ਕਰਦੇ ਰਹੇ ਨਾ, ਬ੍ਰਾਹਮਣ ਨੂੰ ਪੁੱਛ ਕੇ ਕਰਦੇ ਨੇ, ਭਾਵੇਂ ਬ੍ਰਾਹਮਣ ਕਹਿ ਲਓ, ਭਾਵੇਂ ਅੱਜ ਦੇ ਸਮੇਂ 'ਚ ਸਾਧ ਬਾਬੇ ਕਹਿ ਲਓ। ਬੜੀ ਵਾਰੀ ਇੱਦਾਂ ਹੁੰਦਾ ਨਾ, ਬੱਚੇ ਬੱਚੀ ਦਾ ਕਿਤੇ ਆਨੰਦ ਕਾਰਜ ਹੀ ਕਰਨਾ, ਪਹਿਲਾਂ ਕੁੰਡਲੀਆਂ, ਸਿੱਖਾਂ ਦੇ ਵਿੱਚ ਵੀ ਚੀਜ਼ ਆ ਗਈ, ਕੁੰਡਲੀ ਵੇਖੀ ਜਾਣੀ ਹੈ। ਹੁਣ ਜੋਤਸ਼ੀ ਦੇ ਕੋਲ ਲੈ ਗਏ ਜੀ ਕੁੰਡਲੀ, ਆ ਵੇਖੋ ਜੀ ਲੜਕੇ ਦੀ ਕੁੰਡਲੀ ਵੀ ਲੈ ਗਏ, ਲੜਕੀ ਦੀ ਕੁੰਡਲੀ ਵੀ ਲੈ ਗਏ। ਹੁਣ ਜੋਤਸ਼ੀ ਜਿਹੜਾ ਹੈ ਨਾ, ਉਹ ਦੁਕਾਨ ਪਾ ਕੇ ਬੈਠਾ ਹੈ, ਜੋਤਸ਼ੀ ਵਿਚਾਰੇ ਨੇ ਦੁਕਾਨ ਪਾਈ ਹੈ, ਬਿਜਲੀ ਦਾ ਬਿੱਲ ਉਹਨੂੰ ਵੀ ਦੇਣਾ ਪੈਂਦਾ ਹੈ, ਉੱਥੇ ਉਹਦਾ ਸਾਰਾ ਦਿਨ ਵਿਚਾਰੇ ਨੂੰ ਬਹਿਣਾ ਪੈਂਦਾ ਹੈ, ਉਹ ਵੀ ਤਾਂ ਥੱਕ ਜਾਂਦਾ ਹੈ, ਪੈਸੇ ਉਹਨੂੰ ਵੀ ਦੇਣੇ ਪੈਂਦੇ, ਉਹਦੇ ਜਿੱਥੇ ਦੁਕਾਨ ਉਹਨੇ ਪਾਈ ਜੋਤਸ਼ੀ ਨੇ, ਉੱਥੇ ਵਿਚਾਰੇ ਨੇ ਏਸੀ ਵੀ ਲਾਇਆ ਹੋਇਆ। ਹੁਣ ਤੁਸੀਂ ਜਦੋਂ ਉਹਦੇ ਕੋਲ ਜਾਓਗੇ, ਤੁਹਾਨੂੰ ਉਹਨੇ ਸੁੱਕਾ ਥੋੜ੍ਹੀ ਨਾ ਜਾਣ ਦੇਣਾ ਹੈ ਉੱਥੇ, ਤੁਸੀਂ ਜਦੋਂ ਜਾਓਗੇ ਉਹਨੇ ਤੁਹਾਨੂੰ ਕੋਈ ਨਾ ਕੋਈ ਵਹਿਮ ਪਾ ਹੀ ਦੇਣਾ ਹੈ। ਜੇ ਤੁਹਾਨੂੰ ਉਹ ਵਹਿਮ ਨਹੀਂ ਪਾਵੇਗਾ, ਉਹ ਆਖੇਗਾ ਵੀ ਤੁਸੀਂ ਚੜ੍ਹਦੀ ਕਲਾ ਵਿੱਚੋਂ ਚੰਗੇ ਭਲੇ ਹੋ, ਅਤੇ ਫਿਰ ਵਿਚਾਰੇ ਦੀ ਦੁਕਾਨ ਕਿੱਦਾਂ ਚੱਲੇਗੀ? ਉਹਨੇ ਵੀ ਬਿਜਲੀ ਦਾ ਬਿੱਲ ਦੇਣਾ ਹੈ, ਉਹਨੇ ਵੀ ਆਪਣੇ ਬੱਚੇ ਪੜ੍ਹਾਉਣੇ ਲਿਖਾਉਣੇ ਨੇ, ਉਹਦੇ ਉਹਨੂੰ ਵੀ ਆਟਾ ਚਾਹੀਦਾ ਘਰ ਵਿੱਚ ਲੈ ਕੇ ਜਾਣ ਵਾਸਤੇ, ਉਹਦੇ ਵਾਸਤੇ ਪੈਸੇ ਚਾਹੀਦੇ। ਜੇ ਹੁਣ ਉਹ ਤੁਹਾਨੂੰ ਵਹਿਮ ਨਾ ਪਾਵੇ, ਉਹਦੀ ਦੁਕਾਨ ਨਹੀਂ ਚੱਲਣੀ, ਉਹਨੇ ਕੋਈ ਨਾ ਕੋਈ ਵਹਿਮ ਪਾ ਹੀ ਦੇਣਾ ਹੈ। ਅਤੇ ਜਦੋਂ ਸਾਡੇ ਲੋਕਾਂ ਅੰਦਰ ਕੋਈ ਵਹਿਮ ਪੈ ਜਾਂਦਾ ਹੈ, ਸਾਨੂੰ ਇਹ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਸਾਨੂੰ ਕਿਸੇ ਡਾਕੂ ਨੇ ਆ ਕੇ ਲੁੱਟ ਲਿਆ ਜਾਂ ਕੋਈ ਚੋਰ ਆ ਕੇ ਸਾਡੇ ਘਰੋਂ ਕੋਈ ਚੋਰੀ ਕਰਕੇ ਲੈ ਗਿਆ, ਬੰਦਾ ਆਪਣੇ ਆਪ ਨੂੰ ਆਪ ਹੀ ਲੁਟਵਾ ਦਿੰਦਾ। ਫਿਰ ਥੋੜ੍ਹਾ ਜਿਹਾ ਵਹਿਮ ਪਾਉਣ ਦੀ ਲੋੜ ਹੈ, ਬੰਦਾ ਆਪਣੇ ਆਪ ਨੂੰ ਆਪ ਹੀ ਲੁਟਵਾਉਣ ਵਾਸਤੇ ਤਿਆਰ ਹੋ ਜਾਂਦਾ। ਬਾਬਿਆਂ ਦੇ ਅੱਗੇ ਫਿਰ ਪੈਸਿਆਂ ਦੇ ਢੇਰ ਲੱਗ ਜਾਂਦੇ, ਜੋਤਸ਼ੀਆਂ ਪਾਂਧਿਆਂ ਨੇ ਲੁੱਟ ਲਿਆ ਨਾ ਸਾਡੇ ਸਮਾਜ ਨੂੰ, ਅਤੇ ਸਾਡਾ ਸਮਾਜ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਉਹਨਾਂ ਵੱਲ ਨੂੰ ਤੁਰਿਆ ਹੋਇਆ। ਪਰ ਜੇ ਕਿਤੇ ਇਹ ਪੁੱਛਿਆ ਹੁੰਦਾ ਗੁਰੂ ਪਾਤਸ਼ਾਹ ਨੂੰ, ਤਾਂ ਗੁਰੂ ਪਾਤਸ਼ਾਹ ਨੇ ਸਾਫ਼ ਸਾਫ਼ ਦੱਸ ਦੇਣਾ ਸੀ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੇ, ਅਰਜ ਉਰਜ ਕੇ ਪਚਮੂਆ ਚਾਰੋ ਵੇਦੋਂ ਮਾਹੇ। ਕਹਿੰਦੇ ਜਿਹੜਾ ਬ੍ਰਾਹਮਣ ਆਪ ਹੈ ਨਾ, ਉਹ ਤੇ ਆਪ ਚਾਰ ਵੇਦਾਂ ਦੀ ਫਿਲਾਸਫੀ ਦੇ ਵਿੱਚ ਫਸ ਕੇ ਉਹਨੇ ਆਪਣੇ ਜੀਵਨ ਨੂੰ ਖੁਆਰ ਕਰ ਲਿਆ, ਉਹਦੇ ਕੋਲ ਨਾ ਜਾਏ, ਉਹਨੂੰ ਤੇ ਕੱਖ ਵੀ ਨਹੀਂ ਪਤਾ। ਜੇ ਜੋਤਸ਼ੀਆਂ ਨੂੰ ਸਾਰਾ ਕੁਝ ਪਤਾ ਹੋਵੇ ਨਾ ਵੀ ਅੱਗੇ ਕੀ ਵਾਪਰਨਾ, ਤੇ ਵੇਖੋ ਕਿੰਨੀਆਂ ਘਟਨਾਵਾਂ ਆਮ ਇਸ ਧਰਤੀ ਉੱਤੇ ਵਾਪਰਦੀਆਂ, ਹਿੰਦੁਸਤਾਨ ਵਿੱਚ ਵੀ ਵਾਪਰਦੀਆਂ। ਆ ਜਦੋਂ ਪਿਛਲੇ ਸਾਲ ਉੱਤਰਾਖੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ, ਜੇ ਆਪ ਜੀ ਨੂੰ ਯਾਦ ਹੋਵੇ, ਕਿੰਨੇ ਲੋਕ ਉਦੋਂ ਮਰ ਗਏ। ਹੁਣ ਉਹ ਉੱਤਰਾਖੰਡ ਵਿੱਚ ਜਿਹੜੀ ਘਟਨਾ ਵਾਪਰੀ, ਕਿੰਨੇ ਲੋਕ ਉਦੋਂ ਮਰੇ? ਕੀ ਇਹਨਾਂ ਜੋਤਸ਼ੀਆਂ ਨੂੰ ਪਤਾ ਨਹੀਂ ਸੀ ਲੱਗਾ ਉਦੋਂ ਵੀ ਆ ਉੱਥੇ ਤੂਫਾਨ ਆਉਣ ਵਾਲਾ ਉੱਤਰਾਖੰਡ ਦੇ ਵਿੱਚ, ਤੇ ਲੋਕਾਂ ਨੂੰ ਪਹਿਲੇ ਹੀ ਦੱਸ ਦਿੱਤਾ ਜਾਂਦਾ, ਟੀਵੀ ਦੇ ਉੱਤੇ ਖਬਰ ਦਿਖਾਤੀ ਜਾਂਦੀ ਜੋਤਸ਼ੀਆਂ ਦੇ ਵੱਲੋਂ? ਹੁਣ ਸਾਰੇ ਜੋਤਸ਼ੀ ਵੇਖੋ ਟੀਵੀ ਚੈਨਲਾਂ ਉੱਤੇ ਬੈਠੇ ਹੁੰਦੇ ਨੇ, ਬੈਠੇ ਹੁੰਦੇ ਨਾ, ਰੋਜ਼ਾਨਾ ਆਪਾਂ ਵੇਖਦੇ ਹਾਂ ਹਰ ਇੱਕ ਚੈਨਲ ਦੇ ਉੱਤੇ ਕੋਈ ਨਾ ਕੋਈ ਜੋਤਸ਼ੀ, ਕਿਸੇ ਦੇ ਤਾਰੇ ਵਿਖਾ ਰਿਹਾ, ਕਿਸੇ ਦਾ ਕੁਝ ਵਿਖਾ ਰਿਹਾ, ਕਿਸੇ ਦੀ ਕੁੰਡਲੀਆਂ ਲੈ ਕੇ ਬੈਠੇ ਹੋਏ। ਹੁਣ ਉੱਥੇ ਲੈ ਕੇ ਬੈਠੇ ਹੋਏ ਕੀ ਇਹ ਜੋਤਸ਼ੀ ਔਰ ਪਹਿਲਾਂ ਟੀਵੀ ਉੱਤੇ ਨਹੀਂ ਦੱਸ ਸਕਦੇ ਸੀ ਵੀ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਉੱਤਰਾਖੰਡ ਦੇ ਵਿੱਚ ਬੜਾ ਵੱਡਾ ਤੂਫਾਨ ਆਉਣਾ ਅਤੇ ਨਾ ਜਾਇਓ ਉੱਥੇ?
ਹੁਣ ਦੱਸ ਤੇ ਸਕਦੇ ਸੀ ਨਾ ਜੇ ਇਹਨਾਂ ਨੂੰ ਪਤਾ ਹੋਵੇ, ਹੁਣ ਪਤਾ ਹੋਵੇ ਤਾਂ ਦੱਸਣਗੇ ਨਾ, ਪਤਾ ਇਹਨਾਂ ਨੂੰ ਵੀ ਕੋਈ ਨਹੀਂ ਹੁੰਦਾ, ਇਹ ਤੁਹਾਨੂੰ ਝੂਠ ਬੋਲਦੇ ਨੇ, ਸਾਡੇ ਲੋਕ ਲੁਟਵਾ ਰਹੇ ਨੇ ਆਪਣੇ ਆਪ ਨੂੰ। ਉਹ ਕਿਤੇ ਨਾ ਕਿਤੇ ਉਹਨਾਂ ਦਾ ਕੋਈ ਨਾ ਕੋਈ ਤੁੱਕਾ ਫਿੱਟ ਹੋ ਜਾਂਦਾ, ਹੁਣ ਤੁੱਕੇ ਤਾਂ ਬੜਿਆਂ ਦੇ ਫਿੱਟ ਹੋ ਜਾਂਦੇ ਨੇ, ਹੁਣ ਤੁੱਕੇ ਤਾਂ ਬੜਿਆਂ ਦੇ ਫਿੱਟ ਹੋ ਜਾਂਦੇ। ਹੁਣ ਜੇ 100 ਜੋੜੇ ਮੀਆਂ ਬੀਬੀ ਦੇ 100 ਜੋੜੇ ਕਿਸੇ ਬਾਬੇ ਦੇ ਕੋਲ ਗਏ ਨਾ, ਅਤੇ ਉਹਨਾਂ ਨੇ ਪੁੱਤਰ ਮੰਗਿਆ ਅੱਗੇ ਉਹਦੀ, ਹੁਣ ਬਾਬੇ ਨੇ ਸਾਰਿਆਂ ਨੂੰ ਕਹਿਤਾ ਵੀ ਤੇਰੇ ਘਰ ਪੁੱਤਰ ਹੋਊਗਾ, ਹੁਣ 100 ਦੇ ਵਿੱਚੋਂ ਜਿਹੜੇ 60-70 ਹੋਣਗੇ ਉਹਨਾਂ ਦੇ ਘਰ ਪੁੱਤਰ ਹੋਣਾ ਹੀ ਹੋਣਾ, ਇਹ ਤਾਂ ਲਾਜ਼ਮੀ ਗੱਲ ਹੈ, ਉਹਨਾਂ ਦੇ ਘਰ ਦੇ ਪੁੱਤਰ ਹੋਣਾ ਹੀ ਹੋਣਾ। ਹੁਣ ਜਿਹੜਾ 60-70 ਦੇ ਘਰ ਪੁੱਤਰ ਹੋ ਗਿਆ ਨਾ, ਬਾਕੀ ਜਿਹੜੇ 30 ਕੁ ਰਹਿ ਗਏ, ਉਹਨਾਂ ਦੇ ਘਰ ਵਿੱਚ ਧੀਆਂ ਹੋਈਆਂ, ਉਹਨਾਂ ਨੇ ਘਰ ਚੁੱਪ ਕਰਕੇ ਬਹਿ ਜਾਣਾ, ਉਹਨਾਂ ਨੇ ਕਿਸੇ ਨੂੰ ਇਹ ਨਹੀਂ ਕਹਿਣਾ ਬਾਬਾ ਜੀ ਦੀ ਕੋਈ ਗਲਤੀ ਹੈ, ਨਹੀਂ ਉਹਨਾਂ ਨੇ ਚੁੱਪ ਕਰਕੇ ਬਹਿ ਜਾਣਾ। ਪਰ ਜਿੰਨਾ 70 ਬੰਦਿਆਂ ਦੇ ਘਰ ਦੇ ਵਿੱਚ ਪੁੱਤਰ ਹੋਇਆ ਨਾ, ਉਹਨਾਂ ਨੇ ਹੁਣ ਬਾਬੇ ਦਾ ਪ੍ਰਚਾਰ ਕਰਨਾ। ਹੁਣ ਪੁੱਤਰ ਜਿਹੜਾ ਹੈ ਉਹ ਰੱਬ ਨੇ ਦਿੱਤਾ, ਬਾਬੇ ਦਾ ਤੁੱਕਾ ਫਿੱਟ ਹੋ ਗਿਆ, ਬਾਬੇ ਦਾ ਤੁੱਕਾ ਫਿੱਟ ਹੋ ਗਿਆ, ਉਹਦੀ ਦੁਕਾਨਦਾਰੀ ਚੱਲ ਪਈ। ਸਾਡੇ ਲੋਕ ਸਮਝਦੇ ਨਹੀਂ ਇਹਨਾਂ ਗੱਲਾਂ ਨੂੰ। ਇੱਕ ਬੇਨਤੀ ਕਰਾਂ, ਤੁਸੀਂ ਕਿਸੇ ਡੇਰੇਦਾਰ ਦੇ ਕੋਲ ਜਾਓ ਨਾ, ਤੁਹਾਨੂੰ ਅੰਦਰਲੀ ਗੱਲ ਦੱਸਣ ਲੱਗਾ ਬਾਬਿਆਂ ਦੀ। ਤੁਸੀਂ ਕਿਸੇ ਡੇਰੇਦਾਰ ਦੇ ਕੋਲ ਜਾਓ, ਬਾਹਰ ਉਹਦੇ ਚੇਲੇ ਖੜੇ ਹੁੰਦੇ, ਬਾਹਰ ਉਹਦੇ ਨਾ 5-7 ਚੇਲੇ ਖੜੇ ਹੁੰਦੇ। ਹੁਣ ਕਈ ਵਾਰੀ ਜਦੋਂ ਕੋਈ ਬੰਦਾ ਜਾਂਦਾ ਨਾ ਕਿਸੇ ਬਾਬੇ ਦੇ ਕੋਲ, ਤੇ ਉੱਥੇ ਜਾ ਕੇ ਇਹ ਆਖਦੇ ਨੇ ਜੀ ਅਸੀਂ ਜਦੋਂ ਅੰਦਰ ਗਏ ਨਾ, ਮਹਾਂਪੁਰਖਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਮੇਰੇ ਅੰਦਰ ਕੀ ਹੈ, ਮਹਾਂਪੁਰਖਾਂ ਨੇ ਪਹਿਲਾਂ ਹੀ ਪਛਾਣ ਲਿਆ। ਹੁਣ ਮਹਾਂਪੁਰਖ ਜਿਹੜਾ ਅੰਦਰ ਬੈਠਾ ਉਹਨੂੰ ਪਹਿਲਾਂ ਪਤਾ ਕਿਵੇਂ ਪਤਾ ਲੱਗ ਗਿਆ? ਬੜੀ ਵੱਡੀ ਸਕੀਮ ਲੜਾਈ ਉਹਨਾਂ ਲੋਕਾਂ ਨੇ। ਬਾਹਰ ਜਿਹੜੇ ਚੇਲੇ ਖੜੇ ਨੇ ਨਾ, ਉਹਨਾਂ ਨੇ ਚੇਲਿਆਂ ਦੀਆਂ ਨਿਸ਼ਾਨੀਆਂ ਲਾਈਆਂ ਹੁੰਦੀਆਂ ਨੇ ਵੀ ਆਹ ਵਾਲਾ ਚੇਲਾ ਜਿਹੜਾ ਹੈ ਨਾ, ਜੇ ਕਿਸੇ ਨੂੰ ਪੁੱਤਰ ਦੀ ਦਾਤ ਚਾਹੀਦੀ ਹੈ ਤੇ ਜਦੋਂ ਆਹ ਵਾਲਾ ਚੇਲਾ ਅੰਦਰ ਆਊਗਾ ਤੇ ਬਾਬੇ ਨੂੰ ਪਤਾ ਲੱਗ ਜਾਂਦਾ ਹੈ ਵੀ ਇਹਦੇ ਨਾਲ ਆਹ ਵਾਲਾ ਮੇਰਾ ਚੇਲਾ ਆਇਆ ਤੇ ਇਹਨੂੰ ਮੈਂ ਆਖਿਆ ਸੀ ਵੀ ਪੁੱਤਰ ਦੀ ਦਾਤ ਜੇ ਕਿਸੇ ਨੇ ਲੈਣੀ ਹੋਵੇ ਨਾ ਤੂੰ ਨਾਲ ਆ ਜਾਈਂ। ਹੁਣ ਬਾਬੇ ਨੂੰ ਪਤਾ ਲੱਗ ਗਿਆ ਵੀ ਇਹਨੂੰ ਪੁੱਤਰ ਦੀ ਦਾਤ ਚਾਹੀਦੀ ਹੋਣੀ। ਕਿਉਂ? ਕਿਉਂਕਿ ਬਾਬੇ ਨੇ ਪਹਿਲਾਂ ਡਿਸਾਈਡ ਕੀਤਾ ਹੋਇਆ ਵੀ ਆਹ ਵਾਲਾ ਮੇਰਾ ਚੇਲਾ ਆਊਗਾ ਤੇ ਇਹਨੂੰ ਪੁੱਤਰ ਦੀ ਦਾਤ ਚਾਹੀਦੀ ਹੋਣੀ ਹੈ। ਜੇ ਕਿਸੇ ਨੂੰ ਕੋਈ ਬਿਮਾਰੀ ਹੈ ਫਿਰ ਉਹ ਦੂਜਾ ਚੇਲਾ ਉੱਥੇ ਨਾਲ ਉਹਨਾਂ ਰੱਖਿਆ ਹੋਇਆ ਵੀ ਜੇ ਕਿਸੇ ਨੂੰ ਕੋਈ ਬਿਮਾਰੀ ਹੋਵੇ ਨਾ ਤੇ ਤੂੰ ਆ ਜਾਈਂ ਉਹਦੇ ਨਾਲ, ਮੈਨੂੰ ਪਤਾ ਲੱਗ ਜੂਗਾ ਵੀ ਇਹਨੂੰ ਕੋਈ ਨਾ ਕੋਈ ਬਿਮਾਰੀ। ਇਸੇ ਤਰ੍ਹਾਂ ਉਹਨਾਂ ਨੇ ਸਾਰਾ ਕੁਝ ਪਹਿਲਾਂ ਹੀ ਡਿਸਾਈਡ ਕੀਤਾ ਹੁੰਦਾ ਵੀ ਆਹ ਵਾਲੀ ਗੱਲ ਹੋਏਗੀ ਤੇ ਤੂੰ ਆ ਜਾਈਂ, ਆਹ ਵਾਲੀ ਗੱਲ ਹੋਏਗੀ ਤੇ ਤੂੰ ਆ ਜਾਈਂ, ਆਹ ਵਾਲੀ ਗੱਲ ਹੋਏਗੀ ਤੇ ਤੂੰ ਆ ਜਾਈਂ। ਹੁਣ ਉਹ ਬਾਬਾ ਦੇ ਚੇਲੇ ਨੂੰ ਵੇਖ ਕੇ ਸਮਝ ਜਾਂਦਾ ਵੀ ਇਹਨੂੰ ਪੁੱਤਰ ਚਾਹੀਦਾ ਹੋਣਾ। ਉਹਨੇ ਤਾਂ ਨਿਸ਼ਾਨੀ ਲਾਈ ਨਾ ਪਹਿਲਾਂ, ਪਰ ਸਾਡੇ ਲੋਕ ਕੀ ਕਰਦੇ? ਮਹਾਂਪੁਰਖਾਂ ਨੂੰ ਤਾਂ ਐਵੇਂ ਹੀ ਪਤਾ ਲੱਗ ਗਿਆ, ਉਹ ਐਵੇਂ ਨਹੀਂ ਪਤਾ ਲੱਗਾ ਸਕੀਮ ਲੜਾਈ ਉਹਨਾਂ ਨੇ। ਉਹ ਚੇਲੇ ਬਾਹਰ ਪਹਿਲਾਂ ਹੀ ਪੁੱਛ ਲੈਂਦੇ ਤੁਹਾਨੂੰ ਕੀ ਚਾਹੀਦਾ ਹੈ, ਉਹਨਾਂ ਨੇ ਪੂਰੀ ਸਕੀਮ ਲਗਾਈ ਹੋਈ, ਉਹ ਪਹਿਲਾਂ ਪੁੱਛ ਲੈਂਦੇ। ਜਿਹੜੇ ਵੀ ਪਰਿਵਾਰ ਐਸੇ ਪਖੰਡੀਆਂ ਦੇ ਕੋਲ ਜਾਂਦੇ ਨੇ ਨਾ, ਬਾਹਰ ਪਹਿਲਾਂ ਚੇਲੇ ਘੁੰਮਣ ਡੇ ਹੁੰਦੇ, ਉਹ ਪਹਿਲਾਂ ਹੀ ਪੁੱਛ ਲੈਂਦੇ ਨੇ ਵੀ ਤੁਹਾਨੂੰ ਕੀ ਚਾਹੀਦਾ, ਤੇ ਉਸੇ ਹਿਸਾਬ ਦੇ ਨਾਲ ਸਾਰਾ ਉਹਨਾਂ ਦਾ ਧੰਦਾ ਜਿਹੜਾ ਚੱਲਦਾ ਪਿਆ। ਸਾਡੇ ਲੋਕ ਕੋਈ 11,000 ਦੇ ਦਿੱਤਾ ਕਿਸੇ ਨੇ ਜਾ ਕੇ, ਕੋਈ 21,000 ਦੇ ਦਿੱਤਾ ਕਿਸੇ ਨੇ, 31,000 ਦੇ ਦਿੱਤਾ। ਮਤਲਬ ਬੜੀਆਂ ਥਾਵਾਂ ਉੱਤੇ ਬੇਨਤੀ ਕੀਤੀ ਵੀ ਪੰਜਾਬ ਦੀ ਧਰਤੀ ਦੇ ਉੱਤੇ ਸੇਬ ਜਿਹੜਾ ਹੈ ਨਾ ਸਭ ਤੋਂ ਮਹਿੰਗਾ ਵਿਕਦਾ, ਵੈਸੇ ਸਭ ਤੋਂ ਮਹਿੰਗਾ 5,100 ਦਾ ਇੱਕ ਸੇਬ ਵਿਕ ਜਾਂਦਾ, 11,000 ਦਾ ਇੱਕ ਸੇਬ ਵਿਕ ਜਾਂਦਾ। ਕਿਉਂ? ਕਿਉਂਕਿ ਮੇਰੀ ਭੈਣ ਜਦੋਂ ਕਿਸੇ ਬਾਬੇ ਦੇ ਕੋਲ ਜਾਂਦੀ ਹੈ ਨਾ, ਹੁਣ ਬਾਬੇ ਨੇ ਤਾਂ ਇੱਕ ਸੇਬ ਦੇ ਦਿੱਤਾ ਕੱਢ ਕੇ ਵੀ ਲੈ ਸੇਬ, ਵੀ ਤੇਰੇ ਘਰ ਪੁੱਤਰ ਹੋਊਗਾ, ਤੇ ਜਦੋਂ ਬੀਬੀ ਨੇ ਭੇਟਾ ਦਿੱਤੀ ਕਿੰਨੀ ਦਿੱਤੀ ਜੀ? 5,100 ਦਿੱਤੀ, ਇੱਕ ਸੇਬ 5,100 ਦੇ ਵਿੱਚ। ਜੇ ਥੋੜ੍ਹੀ ਮੋਟੀ ਪਾਰਟੀ ਹੋਵੇ ਨਾ, 11,000 ਦੇ ਵਿੱਚ ਇੱਕ ਸੇਬ ਵਿਕਦਾ, ਫਿਰ 11,000 ਦੇ ਵਿੱਚ ਇੱਕ ਸੇਬ, ਕਿੰਨੀ ਤਰੱਕੀ ਕਰ ਲਈ। ਮੈਂ ਕਹਿੰਦਾ ਬਿਜ਼ਨਸ ਵੇਖੋ ਕਿੰਨਾ ਵਧੀਆ ਕਰਨਾ ਆਉਂਦਾ ਉਹਨਾਂ ਲੋਕਾਂ ਨੂੰ। ਵੈਸੇ ਨਾ ਆਪਾਂ ਇਹਨਾਂ ਨੂੰ ਸਿਆਣਾ ਕਹਿੰਦੇ ਹਾਂ, ਸਿਆਣਾ ਉਹ ਵਾਕਈ ਸਿਆਣੇ ਨੇ, ਮੂਰਖ ਤੇ ਅਸੀਂ ਲੋਕ ਹਾਂ, ਸਾਨੂੰ ਤਾਂ ਲੁੱਟ ਖਾਧਾ ਉਹਨਾਂ ਨੇ, ਸਾਨੂੰ ਤਾਂ ਲੁੱਟ ਲਿਆ ਨਾ ਉਹਨਾਂ ਨੇ, ਉਹ ਵਾਕਈ ਉਹ ਸਿਆਣੇ ਨੇ। ਕਿਉਂਕਿ ਉਹਨਾਂ ਨੂੰ ਲੁੱਟਣ ਦੀ ਜਾਚ ਹੈ, ਐਸੇ ਲੋਕਾਂ ਨੂੰ ਬਾਬਾ ਕਬੀਰ ਜੀ ਨੇ ਇਹ ਗੱਲ ਆਖੀ ਸੀ, ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤਗ ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬਾਗ ਓਏ ਹਰ ਕੇ ਸੰਤ ਨਾ ਆਖੀਐ। ਕੀ ਆਖਿਆ ਸੀ ਜੀ, ਪੜ੍ਹਦੇ ਇੱਕ ਵਾਰੀ, ਡਰਦੇ ਬੜਾ ਵੈਸੇ ਆਪਾਂ ਨਾ। ਓਏ ਹਰ ਕੇ ਸੰਤ ਨਾ ਆਖੀਐ, ਕੀ ਆਖਿਆ ਜੀ? ਮੈਂ ਭੈਣਾਂ ਕੋਲੋਂ ਪੜ੍ਹਾਉਣਾ, ਭੈਣਾਂ ਬਹੁਤ ਡਰਦੀਆਂ ਨੇ ਵੀ ਬਾਬਾ ਜੀ ਕਿਤੇ ਸ਼ਰਾਪ ਨਾ ਦੇ ਦੇਣ, ਸਾਡੀ ਮੱਝ ਨੇ ਕੱਲ੍ਹ ਨੂੰ ਦੁੱਧ ਹੀ ਨਹੀਂ ਦੇਣਾ, ਫਿਰ ਹੁਣ ਡਰ ਲੱਗਦਾ ਹੈ ਨਾ। ਪਰ ਜਿਹੜੇ ਗੁਰੂ ਦੀ ਗੋਦ ਵਿੱਚ ਆ ਕੇ ਰੋਜ਼ਾਨਾ ਬਹਿੰਦੇ ਹੋ ਨਾ, ਇਹ ਗੁਰੂ ਦੇ ਬਚਨ ਨੇ, ਤੇ ਗੁਰੂ ਕਿਸੇ ਕੋਲ ਡਰਦਾ ਨਹੀਂ। ਤੇ ਜੇ ਆਪਾਂ ਗੁਰੂ ਦੇ ਅੱਗੇ ਸਿਰ ਝੁਕਾਉਂਦੇ ਹਾਂ ਤਾਂ ਸਾਨੂੰ ਕਹਿ ਦੇਣਾ ਚਾਹੀਦਾ, ਓਏ ਹਰ ਕੇ ਸੰਤ ਨਾ ਆਖੀਐ। ਕੌਣ ਨੇ ਜੀ? ਮੈਂ ਬੁਲਾ ਕੇ ਛੱਡਣਾ,
कौन है जी? पढ़ दो एक बारी। ओए हर के संत ना आखी है, आ तो दो जाने बोलन दे, बाकी तो मतलब सारे डरते ने। फिर आवाज तो गर्ज भी आनी चाहिए, पता तो लगे। हां, ओए हर के संत ना आखी है बनारस के ठग, वो तो बनारस के ठग ने। हुण बाबा कबीर जी ये गल आखदे, हुण भी बनारस के ठग है, साडे लोग उन्होंने अगे सिर झुकाई जाते, उन्होंने मत्थे टेकी जाते। कमाल की गल है ना, साडा समाज वेखो किन्ना ड्राकल हो गया। असीं डरे पए आ, भूली मालनी है इउं, जे मालन भूली है ना, भुले असीं भी होए आ। साडा समाज बहुत डरदा। हुण पंक्तियां वल गौर करियो, भूली मालनी है इउं, सतगुर जागता है देओ। कहिंदे जिहड़ा सतगुरु है ना, वह सदा ही जागता है। सतगुर जागता है देओ, साडा गुरु जिहड़ा है ना सदा ही जागता है, कदी सौंदा नहीं है, यह कदी नहीं सौंदा। एको सतगुर जागता। हुण आ गल वल गौर करियो, कहिंदे इको गुरु ही है जिहड़ा जागता है। एको सतगुर जागता होर जग सूता मोह प्यास। कहिंदे सारे दा सारा जगत सुता पिया है, जागदा कौन है? एक गुरु। पर साडी कौम दे लोकां दा ना जोर लगा होया इस गल दे उत्ते भी जिहड़ा गुरु जागदा है ना इहनू भी सवाओ, इह सानू टेंशन बड़ी दिंदा। बार बार कहिंदा जागो जागो सुते हो चलिया वणजारा, ये आप ते जागदा है, सानू भी कहिंदा है भी तुसी भी जागो। साडे लोग कहिंदे भी गुण गुरु नू ही सवा दिओ।